फैसलाबादियों जुबान दिया तो किस माया कर दिया ने एक जुबान होवे ए जदों बोलदा है ते कान कढ़दा है जदों बोलदा है झूठ नाल कंदिया करदा है जदों बोलदा है किसी नूं रुसवा करदा है जदों बोलदा है किसी नूं बेइज्जत करदा है जदों बोलदा है चुगलियां करदा है जदों बोलदा है ए गीबतां करदा है जदों बोलदा है ए फराटियां करदा है जदों बोलदा है ए धोखाबाजियां करदा है जदों बोलदा है जुबान चों गंद पकदा है जदों बोलदा है ते गाने गांदा है जदों बोलदा है बकवास पिया करदा है ए जुबान एडी कत्ती है इस जुबान तों मेरा रहमान नफरत करदा है इस जुबान तों फरिश्ते नफरत करदे ने इस जुबान तों नबी पाक नफरत करदे ने और ए जुबान एडी भैड़ी है अल्लाह ए दी वजह तों बंदे नूं जहन्नम दा बालन बना देंदा है दूसरे नंबर ते ओ जुबान जदों बोलदा है अपनी जुबान चो सच बोलदा है जदों बोलदा है गल सोहनी करदा है जदों बोलदा है ते जनाबे वाला कुरान ते हदीस दे मुताबिक बोलदा है तराना गांदा है हुजूर दी अजमत दा गांदा है तराना गांदा है रहमान दी तौहीद दा गांदा है नारा लगांदा है हुजूर दी खत्मे नबूवत दा लगांदा है बोलदा है ते सोहनियां गल्लां करदा है ए सच पिया बोलदा है ए जुबान तों दुरूद पिया पढ़दा है ए जुबान तों जनाबे वाला लोकां नाल अच्छियां गल्लां पिया करदा है ऐसी जुबान दी वजह तों अल्लाह पाक बड़ियां शानां दे दिंदा है और जन्नत दा दाखला अता कर दिंदा है ध्यान करना जरा गौर कर देना आओ ना मैं तुहानूं नबी पाक दी इक हदीस सुनावां हबीबे किबरिया जनाबे मोहम्मद सल्लल्लाहु अलैहि वसल्लम मेरे आका फरमाते ने फरमाया जेड़े वेले दिन चढ़ जाता है सुबह छत हो जाती है ना फरमाया ते इब्ने आदम दे जिस्म दे सारे अज़ा जेड़े ने ना ओ फरियाद करते ने अस जुबान दे सामने ओ पुकार करते ने अस जुबान दे सामने ए च कह लो साता ते पंजाबी जुबान च कह लो ओ तल्ला करते ने अस जुबान दे सामने ओ पता जे की आंदे ने जुबान ए तू अगर सारा दिन ठीक रवेगी असीं भी ठीक रवांगे तू साफ रवेगी ते असीं भी साफ रवांगे तू सिद्धी रहेगी ते असी भी सिद्धे रहेंगे अगर तू टिकी हो जाएगी असी भी टिके हो जावांगे तू खराब हो जाएगी असी भी खराब हो जावांगे तू टेढ़ी हो जाएगी असी भी टेढ़े हो जावांगे ए जुबान दे सामने फरियादा करदे ने ते जानदे हो फैसला पांदी हो और कई बंदे ऐसे होया करदे ने और दिन चढ़दा है उठ गाली गलोच शुरू कर देते कदी धी नू गाल कढ़दे कदी पुत्तर नू गाल कढ़दे कदी बीवी नू गाल कढ़दे किते मां नू गाल कढ़दे किते बाप नू गाल कढ़दे किते यार नू गाल कढ़दे किते मुलाजम नू गाल कढ़दे किते चौकीदार नू गाल कढ़दे जुबान चो उठदी ही गंद पिया पकदा है जालम और फिर जनाब सुबह का आगाज ये जुबान जो चुगलियां ते गीबत नाल करदा है गौर कर लेना जरा ध्यान कर लेना कुरान आंदा है फरमाया या अय्यू हल्लजीना आमनु तकुल्ला कूलू कौलन सदीदा युस्लिह लकुम आमालकुम व यग़फिर लकुम ज़ुनूबकुम व मन युतिल्लाह व रसूलहु फ़क़द फ़ाज़ फ़ौज़ान अज़ीमा ध्यान करना इस सुबान ऐसी चीज है हज़रत अबू हुरैरा रज़ी अल्लाह तआला अन्हु प्यार करते तवज्जो कर
ਕਰੀ ਜਰਾ ਮੇਰੇ ਵੱਲ ਗੌਰ ਕਰੀ ਨਬੀ ਪਾਕ ਕੋਲੋਂ ਪੁੱਛਿਆ ਸੋਹਣਿਆ ਇਹ ਤੇ ਦੱਸਣਾ ਕਿਆਮਤ ਨੂੰ ਲੋਕ ਜਹੰਨਮ ਤੇ ਜਾਣਗੇ ਆਖਰ ਕਿਉਂ ਜ਼ਿਆਦਾਤਰ ਦੁਨੀਆ ਜਹੰਨਮ ਤੇ ਜਾਏਗੀ ਕਿਉਂ ਜਾਏਗੀ ਸੋਹਣੇ ਆਖਰ ਉਹਨਾਂ ਦਾ ਜਨਮ ਕੀ ਹੋਏਗਾ ਕਸੂਰ ਕੀ ਹੋਏਗਾ ਕਿਉਂ ਉਹਨਾਂ ਨੂੰ ਜਹੰਨਮ ਦਾ ਪਾਲਣ ਬਣਾ ਦਿੱਤਾ ਜਾਏਗਾ ਤੇ ਮੇਰੇ ਆਕਾ ਫਰਮਾਉਂਦੇ ਨੇ ਫਰਮਾਇਆ ਦੋ ਚੀਜ਼ਾਂ ਦੀ ਵਜ੍ਹਾ ਤੋਂ ਲੋਕ ਸਭ ਤੋਂ ਜ਼ਿਆਦਾ ਜਹੰਨਮ ਚ ਜਾਣਗੇ ਇੱਕ ਚੀਜ਼ ਹੋਏਗੀ ਕਿ ਆਪਣੀ ਜ਼ੁਬਾਨ ਦੀ ਗੰਦਗੀ ਤੇ ਸ਼ਰਮ ਦੀ ਵਜ੍ਹਾ ਤੋਂ ਦੂਸਰਾ ਆਪਣੀ ਸ਼ਰਮਗਾਹ ਦੀ ਵਜ੍ਹਾ ਤੋਂ ਲੋਕ ਜਹੰਨਮ ਦਾ ਪਾਲਣ ਬਣਾ ਦਿੱਤੇ ਜਾਣਗੇ ਲੋਕਾਂ ਨੂੰ ਜਹੰਨਮ ਚ ਸੁੱਟ ਦਿੱਤਾ ਜਾਏਗਾ ਹਿਫਾਜ਼ਤ ਕਰਿਆ ਕਰ ਆਪਣੀ ਜ਼ੁਬਾਨ ਦੀ ਪਾਕ ਰੱਖਿਆ ਕਰ ਆਪਣੀ ਜ਼ੁਬਾਨ ਨੂੰ ਸਾਫ ਰੱਖਿਆ ਕਰ ਆਪਣੀ ਜ਼ੁਬਾਨ ਨੂੰ ਹਬੀਬੇ ਕਿਬਰੀਆ ਕੋਲੋਂ ਪੁੱਛਿਆ ਗਿਆ ਸੋਹਣਿਆ ਤੇ ਦੱਸੋ ਨਾ ਕਿਸ ਬੰਦੇ ਦਾ ਇਮਾਨ ਸਭ ਨਾਲੋਂ ਜ਼ਿਆਦਾ ਅਫਜ਼ਲ ਹੈ ਕਿਸ ਬੰਦੇ ਦਾ ਇਸਲਾਮ ਸਭ ਨਾਲੋਂ ਜ਼ਿਆਦਾ ਅਫਜ਼ਲ ਹੈ ਤੇ ਮੇਰੇ ਆਕਾ ਫਰਮਾਉਂਦੇ ਨੇ ਫਰਮਾਇਆ ਜਿਸ ਬੰਦੇ ਦੀ ਜ਼ੁਬਾਨ ਤੋਂ ਲੋਕ ਮਹਿਫੂਜ਼ ਨੇ ਜਿਸ ਬੰਦੇ ਦੀ ਜ਼ੁਬਾਨ ਤੋਂ ਉਹਦੇ ਮੁਸਲਮਾਨ ਹੱਥ ਤੇ ਜ਼ੁਬਾਨ ਤੋਂ ਤੇ ਮੁਸਲਮਾਨ ਮਹਿਫੂਜ਼ ਨੇ ਉਸ ਬੰਦੇ ਦਾ ਇਮਾਨ ਸਭ ਨਾਲੋਂ ਅਫਜ਼ਲ ਹੈ ਉਸ ਬੰਦੇ ਦਾ ਸਦਕਾ ਅਫਜ਼ਲ ਹੈ ਉਸ ਬੰਦੇ ਦੀ ਨਮਾਜ਼ ਅਫਜ਼ਲ ਹੈ ਉਸ ਬੰਦੇ ਦੀ ਤਹੱਜਦ ਅਫਜ਼ਲ ਹੈ ਉਸ ਬੰਦੇ ਦੀ ਖਿਰਾਤ ਅਫਜ਼ਲ ਹੈ ਉਸ ਬੰਦੇ ਦਾ ਜਿਹਾਦ ਅਫਜ਼ਲ ਹੈ ਉਸ ਬੰਦੇ ਦੀ ਤਿਲਾਵਤ ਅਫਜ਼ਲ ਹੈ ਉਸ ਬੰਦੇ ਦਾ ਇੱਕ ਇੱਕ ਅਮਲ ਅਫਜ਼ਲ ਹੈ ਜਿਹੜਾ ਜ਼ੁਬਾਨ ਸਾਫ ਰੱਖਦਾ ਹੈ ਉਹ ਜ਼ੁਬਾਨ ਸੋਹਣੀ ਰੱਖਦਾ ਹੈ ਉਹ ਜ਼ੁਬਾਨ ਸੱਚੀ ਰੱਖਦਾ ਹੈ ਜ਼ੁਬਾਨ ਖਰੀ ਰੱਖਦਾ ਹੈ ਉਹਨੇ ਤੇ ਫਿਰ ਕਹਾ ਕਰਨਾ ਵਾ ਉਹ ਪਹਿਲਾਂ ਤੋਲਿਆ ਕਰ ਓਏ ਫਿਰ ਬੋਲਿਆ ਕਰ ਫੈਸਲਾ ਪਾਤੀਆ ਓਏ ਨੇਮਤ ਦਿੱਤੀ ਹੈ ਤੈਨੂੰ ਮੇਰੇ ਖਾਲਕ ਨੇ ਓਏ ਕਾਨੂੰ ਇਸ ਨੇਮਤ ਦੇ ਇਹਦੇ ਨਾਲ ਕਿਉਂ ਇਸ ਨੇਮਤ ਨੂੰ ਕੰਧਿਆ ਕਰਨਾ ਹੈ ਓਏ ਕਿਉਂ ਇਹਦੇ ਨਾਲ ਕੰਧ ਪੱਕਣਾ ਹੈ ਓਏ ਕਿਉਂ ਇਹਦੇ ਨਾਲ ਚੁਗਲੀਆਂ ਓਏ ਤੈਨੂੰ ਦਿੱਤੀ ਜ਼ੁਬਾਨ ਰਹਿਮਾਨ ਨੇ ਵੇ ਓਏ ਚਾਹੇ ਇਹਦੇ ਨਾਲ ਤੂੰ ਰੱਬ ਦਾ ਜ਼ਿਕਰ ਕਰ ਲਓ ਓਏ ਤੂੰ ਗਾਲੀਆਂ ਕੱਢਦਾ ਫਿਰਦਾ ਹੈ ਇਸ ਜ਼ੁਬਾਨ ਤੋਂ ਜਨਾਬੇ ਵਾਲਾ ਕੋਨੇ ਪਿਆ ਕੰਦਾ ਕੇ ਫਿਰਦਾ ਅੰਨਾ ਸੋਹਣਿਆ ਓਏ ਇਹਨੂੰ ਸਾਫ ਰੱਖਿਆ ਕਰ ਇਹਨੂੰ ਪਾਕ ਰੱਖਿਆ ਕਰ ਗੌਰ ਕਰਨਾ ਜ਼ਰਾ ਹਜ਼ਰਤ ਸਾਹਲ ਬਿਨ ਸਾਦ ਰਜ਼ੀ ਅੱਲਾਹੁ ਤਾਲਾ ਅਨਹੁ ਬਿਆਨ ਕਰਦੇ ਨੇ ਫਰਮਾਉਂਦੇ ਨੇ ਨਬੀ ਪਾਕ ਨੇ ਫਰਮਾਇਆ ਲੋਕੋ ਓ ਦੁਨੀਆ ਵਾਲਿਓ ਕਾਇਨਾਤ ਦੇ ਲੋਕੋ ਫਰਮਾਇਆ ਜਿਹੜਾ ਬੰਦਾ ਮੈਂ ਮੁਹੰਮਦ ਨੂੰ ਦੋ ਚੀਜ਼ਾਂ ਦੀ ਜ਼ਮਾਨਤ ਦਿੰਦਾ ਹੈ ਫਰਮਾਇਆ ਮੈਂ ਮੁਹੰਮਦ ਉਸ ਬੰਦੇ ਨੂੰ ਜੰਨਤ ਦੀ ਜ਼ਮਾਨਤ ਦਿੰਦਾ ਵਾਂ ਮੈਂ ਉਹਨੂੰ ਜੰਨਤ ਦੀ ਗਰੰਟੀ ਦਿੰਦਾ ਵਾਂ ਉਹ ਦੋ ਚੀਜ਼ਾਂ ਕਿਹੜੀਆਂ ਨੇ ਫਰਮਾਇਆ ਇੱਕ ਜ਼ੁਬਾਨ ਤੇ ਇੱਕ ਸ਼ਰਮਗਾ ਇਹਨਾਂ ਦੋਨਾਂ ਚੀਜ਼ਾਂ ਦੀ ਜ਼ਮਾਨਤ ਜਿਹੜਾ ਬੰਦਾ ਦੇ ਦਿੰਦਾ ਹੈ ਮੈਂ ਮੁਹੰਮਦ ਨੂੰ ਕਿਆਮਤ ਨੂੰ ਅਰਸ਼ਾਂ ਦੇ ਕਾਲੇ ਕੋਲੋਂ ਜੰਨਤ ਲੈ ਕੇ ਦਿਆਂਗਾ ਉਹ ਬੰਦਾ ਜੰਨਤ ਚ ਜਾਏਗਾ ਤੇ ਜਾਣ ਲੈ ਔਰ ਜਹਾਨ ਦੇ ਹਰ ਬੰਦੇ ਦੀ ਗੱਲ ਗਲਤ ਹੋ ਸਕਦੀ ਹੈ ਔਰ ਜਹਾਨ ਤੇ ਹਰ ਬੰਦੇ ਦੀ ਗੱਲ ਝੂਠੀ ਹੋ ਸਕਦੀ ਹੈ ਪਰ ਮੇਰੇ ਤੇਰੇ ਮੁਰਸ਼ਦ ਪਾਕ ਜਨਾਬੇ ਮੁਹੰਮਦ ਬੋਲੋ ਤੇ ਸਹੀ ਸੱਲੱਲਾਹੁ ਅਲੈਹਿ ਵਸੱਲਮ ਮੇਰੇ ਨਬੀ ਦੀ ਜ਼ੁਬਾਨ ਚੋਂ ਗੱਲ ਗਲਤ ਨਹੀਂ ਨਿਕਲ ਸਕਦੀ ਤਵੱਜੋ ਕਰਨਾ ਜ਼ਰਾ ਧਿਆਨ ਕਰਦੇ ਜਾ ਫਰਮਾਇਆ ਯਾ ਅਯੂ ਅਲਜ਼ੀਨਾ ਆਮਨੁ ਤਕੁੱਲਾ ਕੂਲੂ ਕੌਲਨ ਸਦੀਦਾ ਕੌਲਨ ਸਦੀਦਾ ਇਸ ਆਇਤ ਦੇ ਟੁਕੜੇ ਨੂੰ ਯਾਦ ਕਰ ਲੈ ਇਹਨੂੰ ਉਹ ਸੋਹਣਿਆ ਇਹ
ਇਹਨੂੰ ਲਿਖ ਕੇ ਜੇਬ ਚ ਰੱਖਿਆ ਕਰ ਜਦੋਂ ਬੋਲ ਨੇ ਇਹਨੂੰ ਵੇਖ ਲਿਆ ਕਰ ਤਰਜਮੇਨ ਇਹਦਾ ਤਰਜਮਾ ਵੀ ਪੜ ਲਿਆ ਕਰ ਕਿ ਤੈਨੂੰ ਖਾਲਕ ਨੇ ਤੈਨੂੰ ਮਾਲਕ ਨੇ ਤੈਨੂੰ ਰਾਜ਼ਕ ਨੇ ਤੈਨੂੰ ਮੁਸ਼ਕਲ ਗੁਜ਼ਾ ਤੇਰੇ ਦਾਤਾ ਨੇ ਔਰ ਤੈਨੂੰ ਜਿਹਨੇ ਪੈਦਾ ਕੀਤਾ ਉਸ ਤੈਨੂੰ ਹੁਕਮ ਦਿੱਤਾ ਹੈ ਕਿ ਜਦੋਂ ਬੋਲ ਨੇ ਗੱਲ ਸੋਹਣੀ ਕਰਿਆ ਕਰ ਗੱਲ ਖਰੀ ਕਰਿਆ ਕਰ ਅੱਜ ਲੋਕ ਧੋਖਾ ਦਿੰਦੇ ਨੇ ਪੈਦੇ ਹੁਸ਼ਿਆਰ ਸਮਝਦੇ ਨੇ ਮੈਂ ਮੁਤਮਿਨ ਹੋਇਆ ਸੀ ਤੇ ਭਾਈ ਗੱਲਾਂ ਦਾ ਖੱਟਿਆ ਖਾਣਿਆ ਲੋਕ ਇੰਜ ਕਹਿੰਦੇ ਨੇ ਅਸੀਂ ਤੇ ਜਨਾਬ ਫੋਨ ਕਰਨੇ ਆ ਧੋਖੇ ਦਿੰਦੇ ਆ ਲੁੱਟ ਲੈਂਦੇ ਆ ਟੀਵੀ ਵੀ ਕਰ ਲੈਂਦੇ ਆ ਪੈਸੇ ਮੰਗਵਾ ਲੈਂਦੇ ਆ ਬੜਾ ਬੜਾ ਜਨਾਬੇ ਵਾਲਾ ਕੁਝ ਕਰ ਲੈਂਦੇ ਆ ਤੇ ਬੰਦਾ ਆਪਣੇ ਆਪ ਨੂੰ ਬੜਾ ਹੁਸ਼ਿਆਰ ਸਮਝਦਾ ਕਮਲਿਆ ਤੈਨੂੰ ਨਹੀਂ ਪਤਾ ਜਾਂ ਅੰਨਮ ਪਿਆ ਖਰੀਦਦੇ ਆਪਣੇ ਵਾਸਤੇ ਔਰ ਨਾ ਝੂਠ ਬੋਲਿਆ ਕਰ ਔਰ ਨਾ ਇਸ ਜ਼ੁਬਾਨ ਤੋਂ ਕੁਝ ਬਕਿਆ ਕਰ ਗੌਰ ਕਰਨ ਦਾ ਮੇਰੇ ਨਬੀ ਦਾ ਇੱਕ ਦੀਵਾਨਾ ਹੈ ਹਜ਼ਰਤ ਸੁਫਿਆਨ ਬਿਨ ਅਬਦੁੱਲਾ ਸਕਵੀ ਰਜ਼ੀ ਅੱਲਾਹੁ ਤਾਲਾ ਅਨਹੁ ਬਿਆਨ ਕਰਦੇ ਨੇ ਮੈਂ ਨਵਾਂ ਨਵਾਂ ਮੁਸਲਮਾਨ ਹੋਇਆ ਕਲਮਾ ਪੜਿਆ ਤੇ ਮੈਂ ਹਜ਼ੂਰ ਦੇ ਦਰੇ ਦੌਲਤ ਤੇ ਚਲਾ ਗਿਆ ਵਾਂ ਮੈਂ ਕਿਆ ਸੋਹਣਿਆ ਕੋਈ ਐਸਾ ਅਮਲ ਦੱਸੋ ਜਿਹਦੇ ਨਾਲ ਮੈਂ ਚਿਮਟ ਜਾਵਾਂ ਸੋਹਣਿਆ ਜਿਹਦੇ ਨਾਲ ਮੈਂ ਮੁਹੱਬਤ ਪਾ ਲਵਾਂ ਸੋਹਣਿਆ ਮੈਂ ਜੰਨਤ ਦੇ ਅੰਦਰ ਚਲਾ ਜਾਵਾਂ ਤੇ ਮੇਰੇ ਆਕਾ ਫਰਮਾਉਂਦੇ ਨੇ ਅਰਮਾਇਆ ਨਮਾਜ਼ ਪੜਿਆ ਕਰ ਤੋਹੀਦ ਤੇ ਅਮਲ ਕਰਿਆ ਕਰ ਫਰਮਾਇਆ ਤੋਹੀਦ ਨਮਾਜ਼ ਜ਼ਕਾਤ ਰੋਜ਼ਾ ਤੇ ਹੱਜ ਇਹਨਾਂ ਪੰਜ ਅਰਕਾਨਾਂ ਤੇ ਅਮਲ ਕਰਿਆ ਕਰ ਤੂੰ ਕਾਮਯਾਬ ਹੋ ਜਾਏਗਾ ਹਜ਼ਰਤ ਸੁਫਿਆਨ ਫਰਮਾਉਂਦੇ ਸੋਹਣਿਆ ਕੁਝ ਹੋਰ ਵੀ ਦੱਸੋ ਸੋਹਣਿਆ ਕੋਈ ਹੋਰ ਵੀ ਗੱਲ ਦੱਸੋ ਕਿਆ ਤੁਹਾਨੂੰ ਮੇਰੇ ਤੋਂ ਕੁਝ ਖਦਸ਼ ਹੈ ਤੇ ਮੇਰੇ ਆਕਾ ਫਰਮਾਉਂਦੇ ਨੇ ਫਰਮਾਇਆ ਸੁਫਿਆਨ ਆਪਣੀ ਜ਼ੁਬਾਨ ਨੂੰ ਸਾਫ਼ ਰੱਖੀ ਆਪਣੀ ਜ਼ੁਬਾਨ ਦੀ ਹਿਫਾਜ਼ਤ ਕਰੀ ਆਪਣੀ ਜ਼ੁਬਾਨ ਨੂੰ ਝੂਠ ਤੇ ਗਾਲੀ ਤੇ ਚੁਗਲੀ ਤੇ ਗੀਬਤ ਫਰਾਡ ਤੋਂ ਬਚਾ ਕੇ ਰੱਖੀ ਜਦੋਂ ਬੋਲੀ ਤੇ ਸੱਚ ਬੋਲੀ ਯਾ ਅਯੂ ਅਲਲਜ਼ੀਨਾ ਆਮਨੂ ਤਕੁੱਲਾ ਕੂਲੂ ਕੌਲਨ ਸਦੀਦਾ ਗੌਰ ਕਰਨਾ ਇੱਕ ਹੋਰ ਗੱਲ ਸੁਣਾਵਾਂ ਮੇਰੇ ਨਬੀ ਦਾ ਖਾਦਰ ਮੇ ਹਜ਼ਰਤ ਮੁਆਜ਼ ਬਿਨ ਜਬਲ ਰਜ਼ੀ ਅੱਲਾਹੁ ਤਾਲਾ ਅਨਹੁ ਇਹ ਕੌਣ ਮੁਆਜ਼ ਬਿਨ ਜਬਲ ਮੇਰੇ ਨਬੀ ਨਾਲ ਸਫ਼ਰ ਪਿਆ ਕਰਦਾ ਹਜ਼ੂਰ ਨਾਲ ਅਰਮਾਨਦੇ ਨੇ ਇੱਕ ਦਿਨ ਸੁਬਾ ਸੁਬਾ ਦਾ ਟਾਈਮ ਹੈ ਅਸਾਂ ਫਜਰ ਪੜੀ ਤੇ ਸਫ਼ਰ ਸ਼ੁਰੂ ਕਰ ਦਿੱਤਾ ਅਰਮਾਨਦੇ ਨੇ ਮੈਂ ਆਕਾ ਦੇ ਨੇੜੇ ਆਪਣੀ ਸਵਾਰੀ ਨੂੰ ਲੈ ਕੇ ਆਇਆ ਤੇ ਮੈਂ ਆਖਿਆ ਸੋਹਣਿਆ ਕੋਈ ਐਸਾ ਅਮਲ ਦੱਸੋ ਜਿਹਦੀ ਵਜ੍ਹਾ ਤੋਂ ਸੋਹਣਿਆ ਮੈਂ ਜਹੰਨਮ ਦੀ ਅੱਗ ਤੋਂ ਬਚਣਾ ਮੈਂ ਜਹੰਨਮ ਦੀ ਸਜ਼ਾ ਤੋਂ ਬਚਣਾ ਸੋਹਣਿਆ ਕੋਈ ਐਸਾ ਅਮਲ ਦੱਸੋ ਮੈਂ ਅੱਗ ਤੋਂ ਬਚ ਜਾਵਾਂ ਤੇ ਮੇਰੇ ਆਕਾ ਫਰਮਾਉਂਦੇ ਨੇ ਅਰਮਾਇਆ ਕੂਲੂ ਰੱਬੀ ਅੱਲਾਹ ਸੁਮਸਤਕਿਮ ਅਰਮਾਇਆ ਆਪਣੀ ਜ਼ੁਬਾਨ ਚੋਂ ਕਹਿ ਦੇ ਕਿ ਮੇਰਾ ਰੱਬ ਇੱਕੋ ਅੱਲਾ ਹੈ ਫਿਰ ਉਹਦੇ ਤੇ ਪੱਕਾ ਹੋ ਜਾ ਫਿਰ ਉਹਦੇ ਤੇ ਪੁਖਤਾ ਹੋ ਜਾ ਫਿਰ ਉਹਦੇ ਤੇ ਟੱਪ ਜਾ ਫਿਰ ਉਹਦੇ ਤੇ ਇਸਤਕਾਮਤ ਤਿਆਰ ਕਰ ਲਿਆ ਤੇ ਹਜ਼ਰਤ ਪਾਕ ਬਿਨ ਜਬਲ ਨਬੀ ਪਾਕ ਫਰਮਾਉਂਦੇ ਨੇ ਅਰਮਾਇਆ ਅੱਲਾਹ ਪਾਕ ਤੇਰੀ ਨਜਾਤ ਕਰ ਦੇਵੇਗਾ ਤੇ ਮੇਰੇ ਆਕਾ ਨੇ ਨਾਲ ਫਰਮਾਇਆ ਅਰਮਾਇਆ ਮੁਹਾਲ ਆ ਮੈਂ ਤੈਨੂੰ ਇੱਕ ਹੋਰ ਗੱਲ ਦੱਸਦਿਆਂ ਮੈਂ ਤੈਨੂੰ ਇਸਲਾਮ ਦੀ ਇੱਕ ਖੂਬੀ ਦੱਸਦਿਆਂ ਮੈਂ ਤੈਨੂੰ ਇਸਲਾਮ ਦੀ ਇੱਕ ਸਿਫਤ ਦੱਸਦਿਆਂ ਦੱਸੋ ਨਾ ਸੋਹਣਿਆ ਮੇਰੇ ਆਕਾ ਫਰਮਾਉਂਦੇ ਨੇ ਅਰਮਾਇਆ ਮੁਆਜ਼ ਇਸ ਜ਼ੁਬਾਨ ਦੀ ਹਿਫਾਜ਼ਤ ਕਰਦਾ ਰਵੀ ਇਸ ਜ਼ੁਬਾਨ ਨੂੰ ਸਾਫ਼ ਰੱਖੀ ਇਸ ਜ਼ੁਬਾਨ ਨੂੰ ਸੱਚ ਨਾਲ ਭਰ ਕੇ ਰੱਖੀ ਇਸ ਜ਼ੁਬਾਨ ਤੋਂ ਕਦੇ ਝੂਠ ਨਾ ਬੋਲੀ ਇਸ ਜ਼ੁਬਾਨ ਨੂੰ ਪਾਕ ਰੱਖੀ ਅਰਮਾਇਆ ਅੱਲਾ ਪਾਕ ਕਿਆਮਤ ਨੂੰ ਤੈਨੂੰ ਜਹੰਨਮ ਤੋਂ ਬਚਾ ਲਏਗਾ ਜੰਨਤ ਦਾ ਦਾਖਲਾ ਦੇ ਦੇਵੇਗਾ ਜ਼ੁਬਾਨ ਸਾਫ਼ ਰੱਖ ਜ਼ੁਬਾਨ ਗੰਦੀ ਨਾ ਕਰ ਜ਼ੁਬਾਨ ਸੋਹਣੀ ਰੱਖ ਸੁਬਾਨ ਤੇ ਸੋਹਣਿਆ ਕੋਸ਼ਿਸ਼ ਕਰਿਆ ਕਰ ਫਜ਼ੂਲ ਨਾ ਬੋਲਿਆ ਕਰ ਐਵੇਂ ਚੁਗਤਾ ਨਾ ਮਾਰਿਆ ਕਰ ਐਵੇਂ ਹੂਟਿੰਗ ਨਾ ਕਰਿਆ ਕਰ ਐਵੇਂ ਝੂਠ ਨਾ ਮਾਰਿਆ ਕਰ ਐਵੇਂ ਕੂੜ ਨਾ ਝੋੜਿਆ ਕਰ ਐਵੇਂ ਧੋਖਾ
ਹੱਥ ਨਾ ਪਕਿਆ ਕਰ ਐਵੇਂ ਚੁਗਲੀ ਨਾ ਕਰਿਆ ਕਰ ਐਵੇਂ ਸਿਆਸਤ ਦੇ ਡੇਰੇ ਤੇ ਪੈ ਕੇ ਗੀਪਤ ਤੇ ਚੁਗਲੀ ਤੇ ਉਹਦੇ ਖਿਲਾਫ ਤੇ ਉਹਦੇ ਖਿਲਾਫ ਤੇ ਉਹਦੇ ਖਿਲਾਫ ਫੁਲਾਉਣੇ ਦੇ ਖਿਲਾਫ ਅੰਨਾ ਸੋਹਣਿਆ ਐਵੇਂ ਦੇ ਕੰਮ ਨਾ ਕਰਿਆ ਕਰ ਮੇਰੇ ਤੇਰੇ ਮੁਰਸ਼ਦ ਪਾਕ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਅਰਮਾਇਆ ਮਨ ਸਾਮਤਾ ਫਨ ਜਾਹਾ ਅਰਮਾਇਆ ਜਿਹੜਾ ਚੁੱਪ ਰਹਿ ਗਿਆ ਉਹ ਨਜਾਤ ਪਾ ਗਿਆ ਹੈ ਜਿਹੜਾ ਖਮੋਸ਼ ਰਹਿ ਗਿਆ ਉਹ ਨਜਾਤ ਪਾ ਗਿਆ ਹੈ ਔਰ ਮੇਰਾ ਮੁਆਸਰਾ ਕਿਵੇਂ ਦਾ ਬਣ ਗਿਆ ਔਰ ਜਿਹੜਾ ਤੜ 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 ਫੜ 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 ਬੋਲੇ ਮੈਂ ਬੱਚੇ ਬਹਿ ਕੇ ਜਿਸ ਰੌਲਾ ਪਾਇਆ ਹੋਵੇ ਝੂਠੀਆਂ ਸੱਚੀਆਂ ਸੁਣਾਈ ਜਾਂਦਾ ਹੋਵੇ ਲੋਕ ਬੜੀ ਤਾਰੀਫ ਕਰਦੇ ਤੇ ਜਿਹੜਾ ਸਾਦਾ ਜਿਹਾ ਬੰਦਾ ਹੋਵੇ ਚੁੱਪ ਕਰਕੇ ਬਹਿ ਜਾਏ ਕੰਮ ਦੀ ਗੱਲ ਕਰ ਲੈ ਤੇ ਚੁੱਪ ਕਰ ਜਾਏ ਲੋਕਾਂ ਦੇ ਸਿੱਧਾ ਸਾਦਾ ਬੰਦਾ ਕੋਈ ਆਂਦਾ ਤਕੱਬਰ ਕਰਦਾ ਕੋਈ ਆਂਦਾ ਗਰੂਰ ਕਰਦਾ ਕੋਈ ਆਂਦਾ ਸਾਦਾ ਜਿਹਾ ਬੰਦਾ ਇਹ ਚੁੱਪ ਜਾਏ ਚੁੱਪ ਹੀ ਰਹਿੰਦਾ ਹੈ ਓਏ ਨਾ ਕਬਲਿਆ ਨਾ ਨਾ ਓਏ ਹੋਈ ਤੇ ਅਸਲ ਬੰਦਾ ਹੈ ਝੂਠ ਤੇ ਨਹੀਂ ਨਾ ਬੋਲਦਾ ਓਏ ਫਜ਼ੂਲ ਤੇ ਨਹੀਂ ਨਾ ਬੋਲਦਾ ਇਹਨੂੰ ਪਤਾ ਹੈ ਮੈਂ ਜਿਹੜਾ ਵੀ ਲਫ਼ਜ਼ ਬੋਲਣਾ ਹੈ ਲਿਖਿਆ ਜਾਣਾ ਸੇਵ ਹੋ ਜਾਣਾ ਤੇ ਫਿਰ ਡਿਲੀਟ ਨਹੀਂ ਹੋਣਾ ਡਿਲੀਟ ਅਰਸ਼ਾਂ ਦੇ ਖਾਲਕ ਤੋਂ ਇਲਾਵਾ ਫਿਰ ਕੋਈ ਨਹੀਂ ਕਰ ਸਕਦਾ ਇਸ ਵਾਸਤੇ ਉਹ ਪਹਿਲਾਂ ਤੋਲਿਆ ਕਰ ਤੇ ਫਿਰ ਬੋਲਿਆ ਕਰ ਉਹ ਪਹਿਲਾਂ ਸੋਚਿਆ ਕਰ ਤੇ ਫਿਰ ਬੋਲਿਆ ਕਰ ਐਵੇਂ ਕਿਸੇ ਦੀ ਦਿਲ ਅਦਾਰੀ ਨਾ ਕਰਿਆ ਕਰ ਮਾਂ ਨਾਲ ਬਦਤਮੀਜ਼ੀ ਨਾ ਕਰਿਆ ਕਰ ਬਾਪ ਨਾਲ ਬਦਤਮੀਜ਼ੀ ਨਾ ਕਰਿਆ ਕਰ ਆਪਣੇ ਪੀਰ ਨਾਲ ਵੱਡੇ ਪੀਰ ਨਾਲ ਬਦਤਮੀਜ਼ੀ ਨਾ ਕਰਿਆ ਕਰ ਜ਼ੁਬਾਨ ਚੋਂ ਗੰਦੇ ਅਲਫਾਜ਼ ਨਾ ਕਰਿਆ ਕਰ ਔਰ ਬੋਲਿਆ ਕਰ ਤੇ ਸੋਹਣਾ ਬੋਲਿਆ ਕਰ ਬੰਦਾ ਜਿੱਡਾ ਮਰਜ਼ੀ ਸੋਹਣਾ ਹੋਵੇ ਜ਼ੁਬਾਨ ਚੋਂ ਗੰਦੀ ਗੱਲ ਕਰੇ ਤੇ ਉਹਦੇ ਤੋਂ ਦੁਨੀਆ ਨਫ਼ਰਤ ਕਰਦੀ ਹੈ ਔਰ ਬੰਦਾ ਕਾਲਾ ਵੀ ਹੋਵੇ ਥੋੜਾ ਜਿਹਾ ਜਨਾਬੇ ਵਾਲਾ ਨਾਲ ਮਨ ਵੀ ਹੋਵੇ ਗੱਲ ਚੰਗੀ ਕਰੇ ਤੇ ਲੋਕ ਉਹਦੇ ਨਾਲ ਮੁਹੱਬਤ ਕਰਦੇ ਨੇ ਅੱਲਾ ਵੀ ਉਹਦੇ ਨਾਲ ਮੁਹੱਬਤ ਕਰਦਾ ਧਿਆਨ ਕਰਨਾ ਜ਼ਰਾ ਵਾਰ ਕਰਨਾ ਹਜ਼ਰਤ ਅਬੂ ਹੁਰੈਰਾ ਰਜ਼ੀ ਅੱਲਾਹੁ ਤਾਲਾ ਅਨਹੁ ਬਿਆਨ ਕਰਦੇ ਨੇ ਨਬੀ ਪਾਕ ਨੇ ਫਰਮਾਇਆ ਹੁਣ ਜ਼ਰਾ ਚੈੱਕ ਕਰਿਆ ਤੇ ਦੋ ਕਿਸਮ ਦੀਆਂ ਜ਼ੁਬਾਨਾਂ ਦਾ ਤਜ਼ਕਰਾ ਔਰ ਕੰਮ ਕਰ ਆਪਣਾ ਡਾ ਕੇ ਕਰ ਡਾ ਕੇ ਗਿਰੇ ਪਾਣ ਬੋਲੀ ਆਪਣੀ ਜ਼ੁਬਾਨ ਵੀ ਚੈੱਕ ਕਰੀ ਸਾਰਾ ਦਿਨ ਮੈਂ ਜ਼ੁਬਾਨ ਚੁੱਕਿਆ ਚੰਗਾ ਲਫ਼ਜ਼ ਬੋਲਿਆ ਕਿਹੜਾ ਮੰਦਾ ਬੋਲਿਆ ਕਰ ਸੁਣਿਆ ਤੇਰਾ ਇਹ ਤਾਂ ਜਨਾਬੇ ਵਾਲਾ ਮੇਰੇ ਆਕਾ ਫਰਮਾਉਂਦੇ ਅਰਮਾਇਆ ਇੱਕ ਬੰਦਾ ਉਹ ਹੁੰਦਾ ਹੈ ਜਿਹੜਾ ਬੜਾ ਨਮਾਜ਼ੀ ਹੁੰਦਾ ਹੈ ਬੜਾ ਤਾਜਦ ਗੁਜ਼ਾਰ ਹੁੰਦਾ ਹੈ ਬੜਾ ਜਨਾਬ ਸਦਕੇ ਕਰਨ ਵਾਲਾ ਹੁੰਦਾ ਹੈ ਬੜਾ ਖਿਲਾਫ ਬੜੇ ਬੜੇ ਕਮਲ ਕਰਦੇ ਕਰਦਿਆਂ ਕਰਦਿਆਂ ਇਹ ਜੰਨਤ ਦੇ ਨੇੜੇ ਹੋ ਜਾਂਦਾ ਹੈ ਇਹਦੇ ਤੇ ਜੰਨਤ ਦੇ ਦਰਮਿਆਨ ਸਿਰਫ ਇੱਕ ਬਲਿਸ਼ਤ ਜਿਹੜੀ ਕਿ ਇੱਕ ਗਿੱਠ ਦਾ ਫਾਸਲਾ ਰਹਿ ਜਾਂਦਾ ਹੈ ਅਚਾਨਕ ਕਿਸੇ ਮਹਿਫਲ 'ਚ ਬਹਿ ਕੇ ਕਿਸੇ ਮਜਲਸ 'ਚ ਬਹਿ ਕੇ ਇਹਦੀ ਜ਼ੁਬਾਨ 'ਚੋਂ ਐਸਾ ਗੰਦਾ ਲਫ਼ਜ਼ ਨਿਕਲ ਰਿਹਾ ਹੈ ਕਿ ਅੱਲਾ ਨੂੰ ਨਾਰਾਜ਼ ਕਰ ਦਿੰਦਾ ਹੈ ਅੱਲਾ ਪਾਕ ਇਸ ਬੰਦੇ ਨੂੰ ਜੰਨਤ ਤੋਂ ਦੂਰ ਕਰਕੇ ਅੱਲਾ ਇਹਨੂੰ ਜਹਨਮੀਆਂ ਦੀਆਂ ਸਫ਼ਾ 'ਚ ਲਿਖ ਦਿੰਦਾ ਹੈ ਜਹਨਮ ਦੇ ਨੇੜੇ ਕਰ ਦਿੱਤਾ ਜਾਂਦਾ ਇਸ ਵਾਸਤੇ ਨਾ ਮਾਣ ਕਰਿਆ ਕਰ ਔਰ ਐਵੇਂ ਤਾਂ ਅੱਜ ਤਾਂ ਤੇ ਮਾਣ ਨਾ ਕਰਿਆ ਕਰ ਐਵੇਂ ਨਮਾਜ਼ਾਂ ਤੇ ਸਦਕੇ ਖੈਰਾਤਾਂ ਤੇ ਖਰਚ ਕੀ ਮਾਣ ਨਾ ਕਰਿਆ ਕਰ ਔਰ ਸੋਹਣਿਆ ਐਵੇਂ ਜਨਾਬੇ ਵਾਲਾ ਝੂਠ ਬੋਲ ਕੇ ਆਪਣੇ ਅਮਲ ਨਾ ਜ਼ਾਇਆ ਕਰ ਲਈ ਕੂਲੂ ਕੌਲਨ ਸਦੀਦਾ ਕੂਲੂ ਕੌਲਨ ਸਦੀਦਾ ਸੱਚਾ ਬਣਦਾ ਸਾਫ਼ ਬਣਦਾ ਪਾ ਅੱਜ ਦੀ ਜ਼ੁਬਾਨ ਗੰਦੀ ਹੈ ਉਹ ਪੂਰਾ ਗੰਦਾ ਹੈ ਉਹਦਾ ਦਿਲ ਵੀ ਗੰਦਾ ਹੈ ਉਹਦਾ ਦਿਮਾਗ ਵੀ ਗੰਦਾ ਹੈ ਉਹਦਾ ਇੱਕ ਇੱਕ
जिस्म दा हिस्सा करता है देख लो माजरे दे अंदर हर लड़ाई दी जड़ जुबान हर झगड़े दी जड़ जुबान हर कितने दी जड़ जुबान हर माजरे दी जड़ जुबान हर जनाबे वाला के कम दी जड़ जुबान इस जुबान ने बड़े बड़े घर उजाड़ खड़े ने बड़े बड़े खानदान तबाह कर खड़े ओए नु जुबान नु बेलगाम ना करया कर लगाम च रखया कर अपने कंट्रोल च रखया ਕਰ ਇਹਦੀ ਹਿਫਾਜ਼ਤ ਕਰਿਆ ਕਰ ਧਿਆਨ ਕਰਨਾ ਮੈਂ ਜਿਹੜੀ ਗੱਲ ਕਰਨਾ ਪਿਆ ਅੱਲਾ ਜੰਨਤ ਨੂੰ ਦੂਰ ਕਰ ਦਿੰਦਾ ਉਸ ਬੰਦੇ ਤੋਂ ਜਿਹੜਾ ਜ਼ੁਬਾਨ ਦਾ ਗੰਦਾ ਹੁੰਦਾ ਹੈ ਜ਼ੁਬਾਨ ਦਾ ਭੈੜਾ ਹੁੰਦਾ ਹੈ ਜ਼ੁਬਾਨ ਦਾ ਝੂਠਾ ਹੁੰਦਾ ਹੈ ਦੁਆ ਕਰਨਾ ਅੱਲਾ ਤੂੰ ਰਹਿਮਾਨ ਹੈ ਅੱਲਾ ਸਾਡੇ ਜ਼ੁਬਾਨ ਦੇ ਗੁਨਾਹ ਮਾਫ ਕਰ ਦੇ ਦਰਮਿਆਨ ਇੱਕ ਕਿੱਠ ਦਾ ਫਾਸਲਾ ਰਹਿ ਜਾਂਦਾ ਅਚਾਨਕ ਕਿਸੇ ਮਹਿਫਲ ਦੇ ਅੰਦਰ ਕਿਸੇ ਮਜਲਸ ਦੇ ਅੰਦਰ ਐਸਾ ਜੁਮਲਾ ਦੀ ਜ਼ੁਬਾਨ ਤੋਂ ਐਸਾ ਚੰਗਾ ਜੁਮਲਾ ਐਸਾ ਸੋਹਣਾ ਜੁਮਲਾ ਐਸੀ ਸੋਹਣੀ ਗੱਲ ਇਹਦੀ ਜ਼ੁਬਾਨ ਤੋਂ ਨਿਕਲਦੀ ਹੈ ਔਰ ਜਿਹੜੀ ਰਹਿਮਾਨ ਨੂੰ ਏਡੀ ਚੰਗੀ ਲੱਗਦੀ ਹੈ ਅੱਲਾ ਪਾਕ ਨੂੰ ਜਹੰਨਮ ਤੋਂ ਦੂਰ ਕਰਕੇ ਤੇ ਜੰਨਤ ਦੇ ਮਹੱਲਾ ਦਾ ਵਾਰਸ ਬਣਾ ਦਿੰਦਾ ਹੈ ਜੰਨਤ ਦਾ ਵਾਰਸ ਬਣਾ ਦਿੰਦਾ ਇਸ ਬੰਦੇ ਨੂੰ ਇਸ ਵਾਸਤੇ ਜ਼ੁਬਾਨ ਸੋਹਣੀ ਰੱਖਿਆ ਕਰ ਜ਼ੁਬਾਨ ਚੰਗੀ ਰੱਖਿਆ ਕਰ ਫਰਮਾਇਆ ਯਾ ਅਯੂ ਅਲਜ਼ੀਨਾ ਆਮਨੂ ਤਕੁਲਾ ਕੂਲੂ ਕੌਲਨ ਸਦੀਦਾ ਯੁਸਲਿਹ ਲਕੁਮ ਆਮਾਲਕੁਮ ਵਯਗਫਿਰ ਲਕੁਮ ਜ਼ੁਨੂਬਕੁਮ ومن يطع الله ورسوله فقد فاز فوزا عظيما ध्यान करना जरा हबीब किबरिया जनाब मोहम्मद दुरूद ते पढ़ लो सल्लल्लाहु अलैहि वसल्लम तक ना जरा मेरे बाद मेरे आका ते कोल से ਕਿਉਂਕਿ ਬੀਬੀਆਂ ਭੈਣਾਂ ਚੁੱਕੀਆਂ ਚੁਗਲੀਆਂ ਕਰਦੀਆਂ ਨੇ ਇਹ ਚੁੱਕੀਆਂ ਜਿੱਥੇ ਚਾਰ ਕੱਟੀਆਂ ਪੈ ਜਾਣ ਤੇ ਬਸ ਕੋਈ ਬੰਦਾ ਕਿਸੇ ਦਾ ਤੰਗਾ ਸ਼ੁਰੂ ਹੋ ਜਾਏ ਸਹੀ ਤੇ ਫਿਰ ਜਨਾਬ ਤਬਸਰਾ ਪੂਰਾ ਟਕਾ ਕੇ ਕਰਦੀਆਂ ਨੇ ਭਾਵੇਂ ਖਾਵਾਂ ਦੀ ਕਿਉਂ ਨਾ ਹੋਵੇ ਭਾਵੇਂ ਪੀਰ ਹੀ ਕਿਉਂ ਨਾ ਹੋਵੇ ਭਾਵੇਂ ਕੋਈ ਵੀ ਆਵੇ ਬਸ ਉਹਦੀ ਖੈਰ ਨਹੀਂ ਉਹਦੀ ਪੂਰੀ ਹਰ ਜਾਂਦੀ ਹੈ ਚੁਗਲੀਆਂ ਕੀ ਬਤਾ ਹਰ ਉਹਦਾ ਜਨਾਬੇ ਵਾਲਾ ਪੂਰਾ ਆਡੀਓ ਤੇ ਇੰਜ ਦਈ ਆਡੀਓ ਤੇ ਬੜੇ ਚਵਲ ਉਹਦੇ ਅੰਜ ਕਰਦੇ ਇੰਜ ਕਰਦੇ ਉਹ ਦਿੱਕਤ ਦਈ ਉਹਦਾ ਜਨਾਬੇ ਵਾਲਾ ਜਨਾਬ ਸਾਰਾ ਡਾਟਾ ਫੋਲ ਕੇ ਤੇ ਸਾਹਮਣੇ ਲੈ ਆਉਂਦੀਆਂ ਨੇ ਬੀਬੀ ਉਹ ਨੀ ਮਾਂ ਭੈਣਾਂ ਉਹ ਚੁਗਲੀਆਂ ਨਾ ਕਰਿਆ ਕਰ ਨੀ ਚੁਗਲੀ ਨਾ ਕਰਿਆ ਕਰ ਗੀਬਤ ਨਾ ਕਰਿਆ ਕਰ ਝੂਠ ਨਾ ਬੋਲਿਆ ਕਰ ਜ਼ੁਬਾਨ ਨੂੰ ਗੰਦਿਆਂ ਨਾ ਕਰਿਆ ਕਰ ਜ਼ੁਬਾਨ ਔਰ ਜਵਾਨਾਂ ਤੇ ਨੌਜਵਾਨ ਲੜਕੀਆਂ ਨੂੰ ਮੈਂ ਪੈਗਾਮ ਦਿਆਂ ਐਵੇਂ ਪੈਕਜ ਲਾ ਲਾ ਕੇ ਐਵੇਂ ਰਾਤ ਸਾਰੀ ਸਾਰੀ ਗੰਦ ਨਾ ਬੋਲਿਆ ਕਰੋ ਇਹ ਜੀ ਜਨਾਬੇ ਵਾਲਾ ਗਰਲ ਫਰੈਂਡ ਤੇ ਬੁਆਏ ਫਰੈਂਡ ਇਹ ਦੋਵੇਂ ਸਾਰੀ ਸਾਰੀ ਰਾਤ ਆਪਸ ਦੇ ਅੰਦਰ ਜਨਾਬੇ ਵਾਲਾ ਗੱਲਾਂ ਕਰਦੇ ਨੇ ਪੈ ਗੱਪਾਂ ਲਾਉਂਦੇ ਨੇ ਪੈ ਨਾ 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 ਰੱਬ ਨੂੰ ਨਾਰਾਜ਼ ਨਾ ਕਰਿਆ ਕਰੋ ਇਹ ਵੀ ਗੰਦ ਹੁੰਦਾ ਇਹ ਵੀ ਹਰਾਮ ਹੁੰਦਾ ਇਹ ਵੀ
رب نو ناراض کردا ہے نبی پاک تے اللہ پاک دی نافرمانی ہے زبان کے ذمی گپتی نہ کریا کرو دھیان کرنا ذرا میرے آقا کول صحابہ نے پوچھیا سونیا ایک عورت سونیا بڑی مالدار ہے اللہ دی راہ چ بڑا خرچ کردی ہے اسلام واسطے بڑا دیندی ہے سونیا جہاد واسطے بڑا خرچ کردی ہے بڑیاں تہجداں پڑھدی ہے बढ़िया नमाज़ पढ़ती है पर नवाफल पढ़ती है सोनिया बड़ा बड़ा खर्च करती है बड़ी नेक औरत है पर सोनिया जुबान दी बड़ी गंदी है सोनिया की जुबान तो लोग बड़े तंग ने ओदी जुबान ओ झूठ बोलती है लोग ओदी जुबान तो बड़ी तंग ने ओ जुबान एडी भैड़ी है लोग ओदे शर तो बचदे फिरदे ने मेरे आका फरमा अरमाया जुबान दी बुरी है बेशक भले अमल करती है अल्लाह ओदे अमल तबाह करके ते ओनू जहन्नम दा वालन बना देवेगा जुबान दी वजह सिर्फ जुबान दी वजह तो इतने अमल तबाह हो गए ते जहन्नम दे अंदर चली गई है सियापा ने पूछिया सोनिया एक औरत है ਮਾੜੀ ਜੀ ਗਰੀਬ ਸੋਹਣਿਆ ਦੁੱਖਾਂ ਦੀ ਮਾਰੀ ਏ ਸੋਹਣਿਆ ਤੂੰ ਲੰਬੀਆਂ ਇਬਾਦਤਾਂ ਤੇ ਲੰਬੇ ਸਦਕੇ ਗਹਿਰਾਤਾਂ ਨਹੀਂ ਕਰ ਸਕਦੀ ਸੋਹਣਿਆ ਬੜੀ ਮਾੜੀ ਤੇ ਸੋਹਣਿਆ ਫਰਜ਼ੀ ਫਰਜ਼ੀ ਕੰਮ ਕਰ ਲੈਂਦੀ ਏ ਫਰਜ਼ੀ ਫਰਜ਼ੀ ਮਾਮਲਾਤ ਕਰ ਲੈਂਦੀ ਏ ਅੱਲਾ ਅੱਲਾ ਪਰ ਸੋਹਣਿਆ ਇੱਕ ਕੰਮ ਏ ਜ਼ੁਬਾਨ ਬੜੀ ਸੋਹਣੀ ਏ ਜ਼ੁਬਾਨ ਦੀ ਬੜੀ ਚੰਗੀ ਏ ਇਖਲਾਕ ਬੜਾ ਸੋਹਣਾ ਸੋਹਣਿਆ ਜ਼ੁਬਾਨ ਤੋਂ ਜਦੋਂ ਬੋਲਦੀ ਏ ਸੋਹਣਾ ਬੋਲਦੀ ਏ ਮੇਰੇ ਆਕਾ ਫਰਮਾਉਂਦੇ ਨੇ ਅਰਮਾਇਆ ਭਾਵੇਂ ਕਿ ਇਬਾਦਤ ਥੋੜੀ ਕਰਦੀ ਏ ਫਰਜ਼ੀ ਪੜ ਲੈਂਦੀ ਏ ਅੱਲਾ ਪਾਕ ਉਸ ਔਰਤ ਨੂੰ ਜ਼ੁਬਾਨ ਦੀ ਅਛਾਈ ਦੀ ਵਜ੍ਹਾ ਤੋਂ ਕੱਲ ਕਿਆਮਤ ਨੂੰ ਆਪਣੀ ਜੰਨਤ ਦਾ ਦਾਖਲਾ ਅਦਾ ਕਰ ਦੇਵੇਗਾ ਜ਼ੁਬਾਨ ਦੀ ਵਜ੍ਹਾ ਤੋਂ ਜੰਨਤ ਤੇ ਜ਼ੁਬਾਨ ਦੀ ਵਜ੍ਹਾ ਤੋਂ ਜਹੰਨਮ ਅਰਮਾਇਆ ਅਯੂ ਅਲਜ਼ੀਨਾ آمَنُتَّقُ اللَّهَ قُولُوا قَوْلًا سَدِيدًا ध्यान करना जरा गौर कर जरा हजरत मुआज बिन जबल फरमाते हैं सोनिया क्या कयामत नू ए भी पूछा जाएगा इस गल दा भी मुआखदा होएगा आ जड़ियां सी आम आपस च गल्लां कर रहे हां ते मेरे आका फरमाते ने हरवाया या मुआज हरवाया प्यारे आते भी मां तेनू गुम पाए ਅਰਮਾਇਆ ਕਿਆਮਤ ਨੂੰ ਬੜੇ ਬੜੇ ਚਿਹਰਿਆਂ ਨੂੰ ਇਸ ਜ਼ੁਬਾਨ ਦੀ ਵਜ੍ਹਾ ਤੋਂ ਅੱਲਾ ਉਲਟੀਆਂ ਕਰਕੇ ਜਹੰਨਮ ਦੀਆਂ ਵਾਦੀਆਂ ਦੇ ਅੰਦਰ ਸੁੱਟ ਦੇਵੇਗਾ ਇਸ ਜ਼ੁਬਾਨ ਦੀ ਵਜ੍ਹਾ ਅਰਮਾਇਆ ਉਹਦਿਆਂ ਨੂੰ ਉਲਟੀਆਂ ਕਰਕੇ ਸੁੱਟਿਆ ਜਾਏਗਾ ਜ਼ੁਬਾਨ ਦੀ ਵਜ੍ਹਾ ਤੋਂ ਸੁਣ ਲਓ ਜ਼ਰਾ ਧਿਆਨ ਕਰ ਲਓ ਹਕੀਮ ਲੁਕਮਾਨ ਨਾਮ ਤੇ ਸੁਣਿਆ ਹੋਏਗਾ ਤੁਸਾਂ ਅੱਲਾ ਨੂੰ ਏਡਾ ਚੰਗਾ ਲੱਗਦਾ ਹੈ ਬੰਦਾ ਮੇਰੇ ਰਹਿਮਾਨ ਨੇ ਇਹਦੇ ਨਾਮ ਦੀ ਇੱਕ ਗੋਰੀ ਸੂਰਤ ਕੁਰਾਨ ਚ ਬਣਾ ਛੜੀ ਹੈ ਸੁਭਾਨ ਅੱਲਾ ਬੰਦੇ ਠੰਡੇ ਹੋਣ ਤੇ ਮੌਲਵੀ ਠੰਡਾ ਹੋ ਕਰਦਾ ਨਾਰੇ ਤਕਬੀਰ ਅੱਲਾ ਖੜੇ ਨੇ
हकीम साहब ते सुना तुसी ते माड़े जे सौ बकरियां चराया करदे सो ऐडा उच्चा शान किवें पालिया जे ऐडा रुतबा किवें पालिया जे ऐडी अजमत किवें पा लईदे हकीम लुकमान फरमांदे ने फरमांदे ने मैं इस सुबान दी वजह तो मैं सुबान नु पाक रखिया साफ रखिया गीपत चुगली ते झूठ तो गाली गलौज तो बचा के रखिया और दूसरे नंबर ते मैं हर काम कीता है अल्लाह नु जनाबे वाला के अल्लाह दे सामने पेश होणा इना दो कम्मा दी वजह तो अल्लाह पाक ने आज मेनू शाना एनिया दित्तियां ने के आज अल्लाह ने मेनू दुनिया दा इमाम मुकर मुकर्रर खतीब ते सरदार बना छड़े एडा चंगा लग्या के अल्लाह ने कुरान दी सूरत हकीम लुकमान ते नाम दी बना दित्ती है ओए अल्लाह जुबान दी वजह तो बढ़िया बुलंदियां दिंदा है जुबान दी वजह तो बढ़िया शाना अता करदा है इस वास्ते जुबान पाक रखिया कर जुबान साफ रखिया कर हजरत इमाम बुखारी रहमतुल्लाह अलैह अरवाया करदे सन मेनू अल्लाह दी कसम है कयामत अल्लाह मेनू जुबान दे बारे नहीं पूछेगा गीबत दा सवाल नहीं करेगा साथिया शकीरता ने पूछया इमाम साहब क्यों नहीं अल्लाह पूछेगा अरमाते ने इस वास्ते के मैं इस जुबान तो कदी किसे दी गीबत कीती कोई नहीं कदी इस जुबान नु गंदिया कीता कोई नहीं इस जुबान तो झूठ बोलिया कोई नहीं इस बात ते मेनू यकीन है अल्लाह पाक मेनू जुबान दा सवाल गीबत दा चुगली दा सवाल नहीं करेगा क्योंकि मैं कभी कीती कोई नहीं और लोको ए जुबान ए नेमत एदा शुक्र अता करया कर रहमान ओए उना नु पुठिया कर ओए जेड़े बोल ही नहीं सकदे जिन्ना कोलो अल्लाह ने कुवत ते बुलाई खो लई है और जिन्ना नु जुबान दित्ती कोई नहीं और तेनु दित्ती है जुबान नाल जिक्र करया कर कुरान पढ़या कर इस जुबान नाल हुजूर दी असमत च तराने पढ़या कर इस जुबान नाल अल्लाह दी हमद ओ सना करया कर फिर मैं मोहब्बत नाल पढ़ जावा हुजूर पर दुरूद हमने वजीफा बना लिया वजीफा बना लिया ये काम हमने जिंदगी का सलीका बना लिया वजीफा बना लिया ये काम हमने जिंदगी का सलीका बना लिया देखो न आसान से वो नात सुनते हैं खुद देखो न आसान से सुनते हैं वो नात खुद देखो न आसान से वो नात सुनते हैं खुद देखो ना आसान से सुनते हैं नात खुद हमने भी इस अमल को तरीका बना लिया
हमने भी इस अमल को तरीका बना लिया। ये काम जिंदगी का सलीका बना लिया। हुजूर पर दुरूद हमने वजीफा बना लिया। ये काम हमने जिंदगी का सलीका बना लिया। ये काम हमने जिंदगी का सलीका बना लिया। सिद्दीक को इमाम बनाया रसूल ने। सिद्दीक को इमाम बनाया रसूल ने। सिद्दीक को इमाम बनाया रसूल ने। हमने अबू बकर को खलीफा बना लिया। दोबारा पढ़ लगा छाला वे जरा वफादार सिद्दीक ना हल चुके कहेगा सुभान ला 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 ला। हुजूर पर दुरूद हमने वजीफा बना लिया। ये काम हमने जिंदगी का सलीका बना लिया। सिद्दीक को इमाम बनाया रसूल ने। सिद्दीक को इमाम बनाया रसूल ने। हमने अबू बकर को खलीफा बना लिया। हमने अबू बकर को खलीफा बना लिया। ये काम जिंदगी का सलीका बना लिया। सिद्दीक हम सफर है सबे इज्जत आपका। सिद्दीक हम सफर है सबे इज्जत आपका। सिद्दीक हम सफर है सबे इज्जत आपका। आका ने आयशा को रफीका बना लिया। दोबारा जुमला पढ़ा दो ताला करा ला ला। हुजूर पर दुरूद हमने वजीफा बना लिया। सिद्दीक हम सफर है सबे इज्जत आपका। सिद्दीक हम सफर है सबे इज्जत आपका। आका ने आयशा को रफीका बना लिया। आका ने आयशा को रफीका बना लिया। हुजूर पर दुरूद हमने वजीफा बना लिया। ये काम जिंदगी का सलीका बना लिया। सुनता है खुदी अर्श पर वो सब की गुफ्तार। सुनता है और सुनता है वो खुद अर्श पर सब की गुफ्तार। हमने कुरान को वजीफा बना लिया। हुजूर पर दुरूद हमने वजीफा बना लिया।
काम जिंदगी का तरीका बना लिया, ये काम जिंदगी का तरीका बना लिया। ਜ਼ੁਬਾਨ ਨੂੰ ਸੱਚ ਨਾਲ ਸਾਫ਼ ਤੇ ਪਾਕ ਰੱਖਣ ਦੀ ਅੱਲਾ ਤੌਫੀਕ ਦੇਵੇ। ਦਰੂਦ ਔਰ ਹਜ਼ੂਰ ਦੀ ਨਾਤ ਤੇ ਕੁਰਾਨ ਤੇ ਹਦੀਸ ਜ਼ੁਬਾਨ ਤੇ ਅੱਲਾ ਰੱਖਣ ਦੀ ਤੌਫੀਕ ਅਤਾ ਫਰਮਾਏ। ਤੇ ਆ ਮਦੀਨੇ ਦੀ ਵੀ ਗੱਲ ਸੁਣਾ ਦੇਈਏ, ਬੋਲਦੇ ਤੇ ਸਾਡਾ ਮਦਨੀ ਪੀਰ ਲਸਾਨੀ ਮਾਈਆ ਮਦੀਨੇ ਦੀ ਸਾਡੇ ਦਿਲ ਵਿੱਚ ਰਹਿੰਦੀ ਏ,
साडी रोजानो बस इयो कहती है ओ मदीने दा बाजार विकासन कदी खा पीच आका दा दीदार करा सानो कदी खा पीच और जे कन्ना दीदार आ चुके आके सुभान अल्लाह सुभान अल्लाह और दो गया चोके गज के तो सुभान ला किते मक्का होवे ते बंदा सफर करके मदीने वाला आ रहा होवे मस्जिद नबवी की चास होवे उस सफर दी अल्लाह बंदा मस्जिद नबवी च बैठा होवे ते सामने रोजा ए रसूल होवे ते जुबान ते दुरूद होवे सुभान अल्लाह ते बंदा दुरूद पढ़ते सो जाए ख्वाब दीदारे हुजूर होवे अल्लाह मैं दोबारा जुमले पढ़ा दिलाया खिल खिला डाया दे अल्लाह अल्लाह साडा मदनी पीर लसानी मैया मीना दा दिल नानी जेड़ा उंगल जो उंगल तो चश्मे चला जावे नाले पत्थरां नु गल में पड़ा जावे सिख मक्के मदीने दी साडे दिल विच रहती है साडी रोजानो बस इयो कहती है अल्लाह ओ मदीने दा बाजार विकासानो कदी खा पीछे आका दा दीदार करा सानो कदी खा पीछे आका दा दीदार करा सानो साडा मदनी पीर लसानी मैया मीना दा दिल जानी जेड़ा उंगला जो उंगला चो उंगला चो चश्मे डला जावे लाले पत्थरा नु कलमे बड़ा जावे लाले पत्थरा नु कलमे बड़ा जावे अल्लाह को दुआ है अल्लाह पाक जब तक जिंदा रखे दुरूद पढ़ दिया रखे कुरान हदीस दी नौकरी तौहीद पहले बैत ते ज़ियाबा दी नौकरी करके जिंदा रखे जुबान ते जब दुनिया तो जाइए जुबान ते कलमा होवे दुरूद होवे अल्लाह दुनिया को ले जाए अल्लाह